ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣਾ ਰੇਸ਼ਮ ਸਿੰਘ ਅਨਮੋਲ ਘਣੀਆਂ ਬੇਟ ਪਿੰਡ ਰਾਵੀ ਦਰਿਆ ਤੋਂ ਪਾਰ ਆਪਾਂ ਖੜੇ ਹਾਂ। 15 ਦਿਨ ਤੋਂ ਜ਼ਿਆਦਾ ਹੋ ਚੁੱਕੇ ਆ, ਹਜੇ ਤੱਕ ਇੱਥੇ ਲਾਈਟ ਨਹੀਂ ਆਈ। ਇਨਸਾਨ ਤਾਂ ਕੀ, ਜਾਨਵਰਾਂ ਲਈ ਜਿਹੜਾ ਪੀਣ ਦੇ ਪਾਣੀ ਦੀ ਪ੍ਰੋਬਲਮ ਹੈ ਉਹ ਸਾਹਮਣੇ ਪੋਲਟਰੀ ਫਾਰਮ ਹੈ। ਅਤੇ ਆਪਾਂ ਅੱਜ ਜੈਨ ਸੈੱਟ ਲੈ ਕੇ ਆਏ ਇਹਦੇ ਨਾਲ ਤਾਂ ਕਿ ਪੀਣ ਵਾਲਾ ਪਾਣੀ ਮੁਹੱਈਆ ਹੋ ਸਕੇ। ਤਾਂ ਮੇਰੀ ਬੇਨਤੀ ਹੈ ਸਰਕਾਰ ਨੂੰ ਕਿ ਇੱਥੇ ਧਿਆਨ ਦਿੱਤਾ ਜਾਵੇ। ਇੱਥੇ ਬੱਤੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿੰਨੇ ਵੀ ਇੱਥੇ ਪਿੰਡ ਨੇ, ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ। ਥੈਂਕ ਯੂ ਸੋ ਮਚ।